लो जी अस्सलाम वालेकुम जनाब, मंडी अमीनपुर बगले का जनाब विजिट कर रहे जी। क्या देखो व्यापारी आले आप बलोच वगैरह वो खड़ोते हुए हैं, तो कुछ देखो हाले फिक्र व्यापारी अपने अपने जानवर लैके आए ने, ते हाले लामन गए, हाले तिकर जानवर जड़े ने वो आ रहे हैं। तो जनाब इंशाल्लाह ताला तुम दिखाने इस वीडियो दे विच। देखो घोड़िया ने ट्रक भरे हुए आ रहे हैं, और इधर भी देखो एक ट्रक लै रहा। माशाल्लाह जानवर जड़े ने बहुत आस्ता आस्ता आने शुरू हो गए हैं। अमीनपुर मंगले का जनाब अस विजिट कर रहे जी। ए देखो घोड़िया घोड़े आए ने, अगर तुम विजिट करना चाहो तो जनाब तुम विजिट कर सकते जी अमीनपुर बंगला फैसलाबाद में जनाब मंडी मुनक्कद होंगी जी 10 तरीक। तो तुम जनाब आ सकते, उस तो बाद अगे जानवर है कहने तैयारी तुरी कर रहे हैं। लो जी आ कुड़ी देखो चिट्टियां अखा एक बुला वीर किन्ने पैसे हैं कुड़ी है एक भी 1,20,000 रुपये का कुड़ी का। किन्ने पैसे फिर 2 लाख। किन्ने पैसे फिर 1,20,000। किन्ने रुपये लगे लगी रेड़े हो रही है? उम्र कि नंबर 10 साल नंबर 10 340 404 ना। अच्छा गुजर वाली मंडी लाग रही कुंजा तो मैंने पता है नवी जी मंडी लगी थी राह वाली। बुखारी है जी लैं जनाब 1,20,000 का एक्सपोर्ट का मांग रहे हैं। 1,20,000
ਤੇ ਗੌਰ ਨਾਲ ਵੇਖਿਆ ਜੇ ਕਈ ਜਾਨਵਰ ਤੁਹਾਨੂੰ ਇੱਥੇ ਮੰਡੀ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਤੇ ਕੁਝ ਦਿਨਾਂ ਬਾਅਦ ਤੁਹਾਨੂੰ ਵਟਸਐਪ ਦੇ ਉੱਤੇ ਜਦੋਂ ਤਸਵੀਰਾਂ ਇਹ ਵਪਾਰੀ ਭੇਜਣਗੇ ਤੇ ਇਹਨਾਂ ਹੀ ਘੋੜੀਆਂ ਦੇ 3-3 ਲੱਖ ਰੁਪਇਆ 4-4 ਲੱਖ ਰੁਪਇਆ ਉਹ ਮੰਗਣਗੇ ਕਿਉਂਕਿ ਇੱਥੋਂ ਇਹਨਾਂ ਨੇ ਖਰੀਦ ਲੈਣੀਆਂ ਨੇ ਉਸ ਤੋਂ ਬਾਅਦ ਇਹ ਤੁਹਾਨੂੰ ਫਿਰ ਮਹਿੰਗੇ ਦਾਮਾਂ ਦੇ ਵਿੱਚ ਘੋੜੀਆਂ ਵੇਚਣਗੇ ਯਾਨੀ ਕਿ ਫਰਜ਼ ਕੀਤਾ ਕਿ ਇਹ ਗੁਜਰਾਤ ਵਾਲੇ ਇਲਾਕੇ 'ਚ ਚਲੀ ਜਾਂਦੀ ਹੈ ਅਤੇ ਇਹ ਘੋੜੀ ਜੇਕਰ ਫਰਜ਼ ਕੀਤਾ ਇੱਥੋਂ 80,000 ਦੀ ਵਿਕਦੀ ਹੈ ਜਾਂ 1 ਲੱਖ ਰੁਪਏ ਦੀ ਵਿਕਦੀ ਉੱਥੇ ਉਹਨਾਂ ਨੇ ਕਹਿਣਾ ਜੀ 2 ਲੱਖ ਰੁਪਇਆ ਅਤੇ ਨੰਬਰ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਜਨਾਬ ਅਤੇ ਇਹ ਵੀ ਕੋਈ ਵਪਾਰੀ ਜਿਹੜੇ ਕਹਿੰਦੇ ਉਹ ਲੈਣ ਵਾਸਤੇ ਆਪਣੇ ਪਰ ਤੋਲ ਰਹੇ ਨੇ ਕੋਸ਼ਿਸ਼ ਕਰਦੇ ਪਏ ਨੇ ਕਿ ਕੋਈ ਨਾ ਕੋਈ ਜਿਹੜਾ ਮਾਲਕ ਫਸੇ ਅਤੇ ਅਸੀਂ ਜਾਨਵਰ ਉਹਦੇ ਕੋਲੋਂ ਲਈਏ ਅਤੇ ਨੰਬਰ ਤੁਹਾਡੇ ਨਾਲ ਕੋਸ਼ਿਸ਼ ਕਰਨਾ ਨੰਬਰ ਸ਼ੇਅਰ ਕੋਈ ਨੰਬਰ ਤੇਰਾ ਮਿਲ ਸਕਦਾ ਵੀਰ ਨੰਬਰ ਮੋਬਾਈਲ ਨੰਬਰ ਮੋਬਾਈਲ ਨਹੀਂ ਰੱਖਿਆ ਆ ਵੇਲਾ ਮੈਂ ਬਾਬੇ ਨੇ ਐਡਾ ਮੋਬਾਈਲ ਰੱਖਿਆ ਤੂੰ ਮੋਬਾਈਲ ਅਤੇ ਕੋਈ ਲਓ ਜੀ 1 ਲੱਖ ਉਂਝ ਜੀ ਵੈਸੇ ਕਿੱਥੋਂ ਤੀਕਰ ਹੋ ਜਾਵਾਂਗੇ 1-20 ਮੰਗਿਆ ਜੀ ਕਿੱਥੋਂ ਤੀਕਰ ਹੋ ਜਾਵਾਂਗੇ ਜੀ 10 ਲੱਗੀ ਲੁੱਗੀ ਹੋਈ ਹੈ ਰੇੜੇ 'ਚ ਲੱਗੀ ਰੇੜੇ 'ਚ ਵਪਾਰੀ ਜੇ ਇਹ ਸਾਹਮਣੇ ਜਿਹੜਾ ਮੋਟਾ ਕਲਾ ਟਿੱਡਰ ਹੈ ਇਹ ਨਹੀਂ ਹੋਏ ਪੈਸੇ ਜਦੋਂ ਲੈ ਲੈਣੇ ਇਹ ਇਹਨੂੰ ਜੁਣ ਤੁਸੀਂ ਫੋਨ ਕਰੋ ਕਿ ਯਾਰ ਤੇਰੇ ਕੋਲ ਘੋੜੀ ਹੈਗੀ ਸੀ ਅਤੇ ਇਹਨੇ ਤੁਹਾਨੂੰ ਫਿਰ ਤੁਹਾਨੂੰ ਪਤਾ ਫਿਰ ਲੱਖਾਂ ਦੀ ਦੱਸਣੀ ਘੋੜੀ ਜਿਵੇਂ ਆ ਵੇਖੋ ਹੁਣ ਘੋੜੀ ਲੈਣ ਲੱਗਿਆ ਜੀ ਇਹ ਵੇਖੋ 1,10,000 ਰੁਪਈਆ ਉਹਨੇ ਮੈਨੂੰ ਕਿਹਾ ਘੋੜੀ ਥੋੜੇ ਜਿਹੇ ਪੈਸੇ 'ਚ ਦੇ ਦੇਗਾ 80-70 ਤੀਕਰ ਘੋੜੀ ਦੇ ਦੇਗਾ ਇਹ ਵਾਲੀ ਅਤੇ ਲਓ ਜਨਾਬ ਵੀਡੀਓ ਅੱਛੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਜੀ ਇਨਸ਼ਾਅੱਲਾ ਫਿਰ ਮੁਲਾਕਾਤ ਹੋਵੇਗੀ।